हाँ जी सत श्री अकाल जी सारयां नूं ते बहुत बहुत स्वागत आ साडे व्लॉग ते अज तुहानूं फिर एक चीज़ विखाउंदे आ। हुण इंडिया आए हैं जिस तरह तुहानूं दस्सिया, फिर हुण काफ़ी देर बाद व्लॉग बनाउण लगे हाँ। तो पहला हुण साढ़े दो चार दिन पहला ही सोफे आए हैं, तो पहला मैं इरादा ही उस दिन भी व्लॉग बनाउण दा, तो वह व्लॉग काफ़ी छोटा हो जाना हैगा, तो उदा करके फिर मैं सोचा कि हुण अज व्लॉग बनाउने आ, तो अज थोड़ा होर समान भी आना हैगा ते तुहानूं नाल उह भी विखाउने आ, ते नाल तुहानूं हुण सोफे भी विखाउने जिहड़े अपने नवे आए आ। तो ये वाला ही सोफा सैट जिहड़ा तुहानूं हुणे विखाया, तो सानूं एक चीज़ का नहीं पता जिहड़ी 3-4 दिन पहला ही पापा ने सानूं पहला तो कला सोफिया बारे भी नहीं दस्या, फिर बाद दस्या कि हुण सोफे आउंदे आ, ते उस तो बाद फिर जद घर आए तो सानूं आंदे तुहाडे लई एक सरप्राइज़ है जदों डिलीवरी करन आए इत्थे, ते जदों असीं सरप्राइज़ वेख्या तुहानूं विखाउंदे सरप्राइज़ दे विच की आया इत्थे साडे कोले, आह वाली चीज़ आई साडे सरप्राइज़ दे विच, सानूं इहदे बारे नहीं सी दस्या, तो सानू पहला जिस तरह तुहानू दस्सिया पहला कि सोफिया बारे दस्सिया हैगा, तो ये लॉबी दे विच लाउण लई फर्नीचर सैट आया, वाला बहुत सोहना लगता इत्थे ते वधिया भी लगता। तो जे गल करिए सोफिया की, उदन सोफिया दे नाल आ भी दो टेबल आए, एक इधर वाली नुक्कर दे विच रखण नूं ते एक इधर वाली नुक्कर दे विच रखण नूं, हाले अपने कोले अवेलेबल बुक एक यही हीगा, तो हुण हाले आपां इह रख्या, तो उहदे लई भी हुण किसे दिन शॉप करन जावांगे ते फिर तुहानूं वी विखावांगे। तो ये तो हो गई हैं जिहड़ियां पुरानियां चीज़ां आईयां थोड़े दिन पहलां, तो हुण अज दी गल करदे हां अज की आया इत्थे। अज तो सानूं पहलां कल्ला बैड दा दस्सिया हैगा कि अज तुहानूं बैड घल्लण लगे पापा जी हुणां ने, तो उस बैड दे सिवाए होर वी वाधू कुछ आया जो कि तुहानूं हुण मैं विखाउणा, तो हाले मैं कई चीज़ां ने अनबॉक्सिंग भी नहीं की, तो वह भी नाल करदे आ ते नाल वेखदे आ की आया। जिद्दां तुहानूं मैं दस्सिया हैगा कि बैड दा कह के कुछ होर चीज़ां लियांदियां, आह वो चीज़ां ने जिहड़ियां नाल आईयां काफ़ी, तो तुहानूं विखाउने की चीज़ आ। तो पहली चीज़ हुण जिहड़ी आपां विखाउण लगे हां आह वा, तो चलो इहदे पहलों कवर लाउने आ, ये लैंप इहदे थोड़ा बहुत ही घूम रहा आ इदां फुल वगैरह, तो ये लाइटनिंग लैंप आ, तो ये उहदा जे आ गया इहदे विच आह वाले फुल आ गए, ये हुण आ नाले दे बल्ब भी हैगे आ जिद्दां तुहानूं दस्सिया जाऊगा, हुण पहलां इहनूं सारा करके विखाउने आ, इहनूं मैं सैट करदा ते तुहानूं सैट करन दिंदा। ਤੇ ਚਲੋ ਚਲਾ ਕੇ ਵਿਖਾਉਂਦੇ, ਬਹੁਤ ਸੋਹਣਾ ਲੱਗਣ ਦਿਆ ਜੀ, ਤੈਨੂੰ ਕਿੱਦਾਂ ਲੱਗਣ ਦਿਆ ਪ੍ਰਭ? ਬਹੁਤ ਵਧੀਆ, ਬਹੁਤ ਵਧੀਆ ਲੱਗਣ ਦਿਆ, ਸੋਹਣਾ ਲੱਗਣ ਦਿਆ ਨਾ, ਮੈਂ ਵੀ ਦੂਰੋਂ ਇਹਨਾਂ ਰੁਕ ਜਾ, ਬਹੁਤ ਵਧੀਆ ਲੱਗਣ ਦਿਆ ਇਹਦੇ। ਤੇ ਆਹ ਵਾਲਾ ਸਮਾਨ ਆ, ਤੇ ਇਹਦੇ ਵਿੱਚ ਮੈਂ ਵਿਖਾਉਣਾ ਇਹਦੇ ਵਿੱਚ ਕੀ ਆ, ਇਹਦੇ ਵਿੱਚ ਇੱਕ ਕਾਰਪੇਟ ਆ ਆਹ ਵਾਲਾ, इदां दा ते थोड़ियां दो बैड शीटां, इहदे विच दो तीन बैड शीटां, हाँ जी आ वालियां दो तीन बैड शीटां, ते आ कर्टन, इधर कर्टन इधर थल्ले भी आ, सारे कर्टन ही हैगे। ते आ की आ, ये रोज़ेस आ, आर्टिफिशियल रोज़ेस, मेरे ख्याल नाल फिर पॉट भी होगा कोई, जे रोज़ेस कल्ले आ फिर कल्ले कित्थे लाउणे आ। ते इधर भी है कारपेट बड़े वाले, एक तो ये ये थले लाउण, तो दूजे जिहड़ा नवा बैड आया वो जानी फ्रंट दे लाउण, तो आ इधर उपर वाले कर्टन आ थोड़े। तो जिदा तुम दसा सरप्राइज नाल एक और सरप्राइज सीगा, तो मैं चलो व्लॉग बना बना ओपन करूँगा, नाल रिएक्शन होगा कि कितना दियाँ
ਮੇਰੇ ਕੋਲ ਉਹ ਥੋੜੀਆਂ ਪਿਕਸ ਮੰਗਾਈਆਂ ਸੀਗੀਆਂ ਪਾਪਾ ਨੇ, ਮੈਨੂੰ ਪਤਾ ਨਹੀਂ ਗਾ ਹੁੰਦੀਆਂ, ਉਹਨਾਂ ਨੇ ਫੋਟੋਆਂ ਜਿਸ ਤਰ੍ਹਾਂ ਫਰੇਮ ਕਰਕੇ ਘੱਲਣੀਆਂ, ਅਤੇ ਉਹ ਕੁਝ ਫੋਟੋਆਂ ਫਰੇਮ ਕਰਕੇ ਘੱਲੀਆਂ ਜਿਸ ਤਰ੍ਹਾਂ। ਹਾਲੇ ਤੁਹਾਨੂੰ ਦੱਸਿਆ ਨਹੀਂ ਸੀ ਕਿ ਹੁਣ ਜਿਹੜਾ ਨਵਾਂ ਘਰ ਬਣਾਇਆ ਇਹਦੇ ਵਿੱਚ ਹਲੇ ਕੁਝ ਜ਼ਿਆਦਾ ਲਿਆਂਦਾ ਨਹੀਂ ਆ, ਹੁਣ ਨਵਾਂ ਫਰਨੀਚਰ ਵਗੈਰਾ ਆਇਆ ਵਾ ਅਤੇ ਸੋਫੇ ਵਗੈਰਾ ਆਏ ਆ, ਅਤੇ ਹੁਣ ਫਿਰ ਤਾਂ ਹੀ ਉਹ ਥੋੜ੍ਹੀਆਂ ਪਿਕਸ ਵੀ ਲਿਆਉਂਦੀਆਂ ਕਿ ਇੱਥੇ ਫਰੇਮ ਵਧੀਆ ਲੱਗਣਗੇ ਹਰ ਇੱਕ ਕਮਰੇ ਦੇ ਵਿੱਚ, ਅਤੇ ਤੁਹਾਨੂੰ ਵਿਖਾਉਂਦੇ ਹਾਂ ਅਦੋਂ। ਅਤੇ ਪਹਿਲਾਂ ਹਲੇ ਸਾਨੂੰ ਇਹ ਨਹੀਂ ਪਤਾ ਇਹਦੇ ਵਿੱਚ ਕੀ ਆ, ਇਹਦੇ ਵਿੱਚ ਵੀ ਕੁਝ ਘੱਲਿਆ, ਇਹਦੇ ਵਿੱਚ ਪੋਟ ਆ ਆਹ ਲਾਗੇ ਉਹ, ਅਤੇ ਆਹ ਪੋਟ ਆ ਜਿਹੜੇ ਉਹ ਰੋਸਿਸ ਘੱਲੇ ਆ ਉਹ ਇਹਦੇ ਵਿੱਚ ਲਾਵਾਂਗੇ, ਮੇਰੇ ਖਿਆਲ ਨਾਲ ਡਰਾਇੰਗ ਰੂਮ ਦੇ ਵਿੱਚ ਫਿਰ ਲਾਵਾਂਗੇ ਉੱਥੇ ਉੱਥੇ ਟੇਬਲ ਦੇ ਉੱਤੇ, ਇਹਨੂੰ ਇਹਦੇ ਵਿੱਚ ਹੀ ਰੱਖ ਦਿੰਦੇ ਹਾਂ, ਫਿਰ ਜਦੋਂ ਲਾਉਣ ਲੱਗੇ ਅਤੇ ਉਦੋਂ ਫਿਰ ਉੱਥੇ ਨਾਲ ਲੈ ਜਾਂਗੇ। ਅਤੇ ਇੱਕ ਹੋਰ ਛੋਟੀ ਜਿਹੀ ਚੀਜ਼ ਆ ਪਹਿਲਾਂ ਆਵੇ, ਅਤੇ ਆਹ ਵਾਲਾ ਕੱਪ ਆ, ਕਾਫੀ ਜਣਿਆਂ ਨੇ ਬਣਾਇਆ ਹੁੰਦਾ ਪਰ ਇੱਕ ਤਰ੍ਹਾਂ ਦੀ ਮੈਮਰੀ ਆ ਇਹ ਸ਼ੋਪੀਸ ਦੇ ਵਿੱਚ ਲਗਾਉਣ ਨੂੰ। ਆਹ ਵੇਖੋ ਆਹ ਇੱਧਰ ਪਾਪਾ ਦੀ ਫੋਟੋ, ਆਹ ਸਾਡੇ ਬ੍ਰਦਰ ਹੁਣਾਂ ਦੀ, ਅਤੇ ਇੱਧਰ ਆਪਣੀ ਫੋਟੋ, ਅਤੇ ਤੁਹਾਨੂੰ ਦੱਸ ਦਈਏ ਇਹੀ ਆ ਜਿਹੜਾ ਹੁਣ ਆਪਣੀ ਵੀਡੀਓ ਸ਼ੂਟ ਕਰ ਰਹੇ ਆ। ਹੈਲੋ ਕਹਿੰਦੇ ਸਾਰਿਆਂ ਨੂੰ, ਹੈਲੋ। ਅਤੇ ਇੱਧਰ ਆ ਮੇਰੀ ਜਿਸ ਤਰ੍ਹਾਂ ਤੁਹਾਨੂੰ ਖਾਤਾ, ਬਹੁਤ ਸੋਹਣਾ ਕੱਪ ਬਣਾਇਆ, ਲਈ ਵੀ ਥੈਂਕ ਯੂ ਕਹਾਂਗੇ ਪਾਪਾ ਜੀ ਹੁਣਾਂ ਨੂੰ, ਉਹਨਾਂ ਨੇ ਵਲੌਗ ਵੇਖਣਾ ਆਪਣਾ। ਅਤੇ ਹੁਣ ਵਾਰੀ ਆ ਗਈ ਆ ਫੋਟੋਆਂ ਦੀ, ਅਤੇ ਹੁਣ ਆਪਾਂ ਖੋਲਦੇ ਹਾਂ ਫੋਟੋਆਂ। ਫੋਟੋਆਂ ਤੋਂ ਪਹਿਲਾਂ ਸੱਚ ਇੱਕ ਹੋਰ ਵੀ ਹੈ, ਅਤੇ ਇਹਦੇ ਹੁਣ ਦੋ ਬਲੌਗਸ ਵੀ ਭੇਜੀਆਂ ਨੇ, ਅਤੇ ਇਹ ਵੀ ਕੋਲ ਆਹ ਵਾਲੀ ਇੱਕ ਕਲੋਕ ਆਹ ਵਾਲੀ ਆ, ਅਤੇ ਦੂਜੀ ਹੁਣ ਦੂਜੀ ਵੀ ਇਹਦੇ ਥੱਲੇ ਆ, ਇਹ ਹੁਣ ਚੱਕ ਕੇ ਪਕਾਉਣਾ, ਅਤੇ ਆਹ ਦੂਜੀ ਜਿਹੜੀ ਆਈ ਆ। ਅਤੇ ਹੁਣ ਜਿਸ ਤਰ੍ਹਾਂ ਦੱਸਣ ਦੇ ਹੁਣ ਵਾਰੀ ਫੋਟੋਆਂ ਦੀ, ਹੁਣ ਫੋਟੋਆਂ ਖੋਲ੍ਹ, ਵਾਰੀ ਫੋਟੋਆਂ ਦੀ, ਅਤੇ ਆਹ ਹੁਣ ਮੈਂ ਕੱਟਣ ਲੱਗਾ, ਹਲੇ ਹੁਣੇ ਥੋੜ੍ਹੇ ਜਿਹੇ ਪਹਿਲਾਂ ਹੀ ਕੱਟਿਆ ਪਿਆ ਸੀਗਾ, ਅਤੇ ਹੁਣ ਆਹ ਇੰਨਾ ਕੁ ਮੈਂ ਕੱਟਣ ਲੱਗਾ। ਅਤੇ ਚਲੋ ਵੇਖਦੇ ਹਾਂ ਫੋਟੋਆਂ ਵੀ ਹੁਣ, ਆਹ ਵਾਲੀ ਫੋਟੋ ਆ ਸੀਨਰੀ ਦੀ, ਇਹ ਪਾਪਾ ਵੱਲੋਂ ਕਲਿੱਕ ਕੀਤੀ ਗਈ ਹੈ, ਇਹ ਐਰਕੀ ਜਦੋਂ ਸਵਿਟਜ਼ਰਲੈਂਡ ਗਿਆ ਸੀ, ਮੈਂ ਜਦੋਂ ਸਪੇਨ ਗਿਆ ਸੀਗਾ ਅਤੇ ਉਹ ਅੱਗੇ ਟੂਰ 'ਤੇ ਗਿਆ ਸੀ ਸਵਿਟਜ਼ਰਲੈਂਡ, ਇਹ ਉਦੋਂ ਦੀ ਹੈ, ਬਹੁਤ ਸੋਹਣੀ ਫੋਟੋ ਹੈਗੀ। ਅਤੇ ਆਹ ਆਪਣੇ ਬ੍ਰਦਰ ਹੋਣੀ, ਛੋਟੇ ਬ੍ਰਦਰ, ਅਤੇ ਇਹ ਵੀ ਪਾਪਾ ਵੱਲੋਂ ਸ਼ੂਟ ਕੀਤੀ ਗਈ ਆ, ਅਤੇ ਇਹ ਵੀ ਬਹੁਤ ਵਧੀਆ ਫੋਟੋ ਆ, ਬਹੁਤ ਸੋਹਣੀ ਲੱਗ ਰਹੀ ਹੈ ਇਹਦੇ 'ਚ। ਇਹ ਤਾਂ ਵੈਸੇ ਵੀ ਕਾਫੀ ਪਰਸਨੈਲਿਟੀ ਵਾਲਾ ਬੰਦਾ ਵਾ, ਹੁਣ ਇੱਦਾਂ ਕਹਿਣਾ ਹੀ ਪੈਂਦਾ ਭਰਾ ਆਪਣਾ। ਅਤੇ ਇਹ ਵੀ ਪਾਪਾ ਨੇ ਸ਼ੂਟ ਕੀਤੀ ਆ, ਇਹ ਇਹ ਵੀ ਸਵਿਟਜ਼ਰਲੈਂਡ ਦੀ ਆ, ਅਤੇ ਬਹੁਤ ਸੋਹਣੀ ਲੱਗ ਰਹੀ ਵੀ। ਅਤੇ ਆਹ ਨੈਕਸਟ ਇਹ ਪਾਪਾ ਜੀ ਹੋਣੀ ਆਪਣੇ, ਇਹ ਵੀ ਸਵਿਟਜ਼ਰਲੈਂਡ ਦੀ ਆ, ਅਤੇ ਬਹੁਤ ਸੋਹਣੀ ਹੈ ਇਹ ਵੀ, ਅਤੇ ਘਰੇ ਲਾਉਣ ਨੂੰ ਤਾਂ ਪਰਫੈਕਟ ਹੀ ਆ, ਹਰ ਕਮਰੇ ਦੇ ਵਿੱਚ ਲਾਵਾਂਗੇ ਹੁਣ ਹੌਲੀ ਹੌਲੀ। ਅਤੇ ਆਹ ਵੀ ਉੱਧਰ ਦੀ ਇਹ ਸੀਨਰੀ ਵਾਲੀਆਂ, ਜਿਸ ਤਰ੍ਹਾਂ ਲੌਬੀ ਦੇ ਵਿੱਚ ਲਗਾਉਣ ਨੂੰ ਅਤੇ ਕਮਰੇ ਦੇ ਵਿੱਚ ਇੱਕ ਸੀਨਰੀ ਵਾਲੀ ਹੋਵੇ ਅਤੇ ਇੱਕ ਫੈਮਿਲੀ ਫੋਟੋ ਹੋਵੇ ਤਾਂ ਬਹੁਤ ਸੋਹਣੀ ਲੱਗਦੀ ਉਹ ਵੀ, ਅਤੇ ਇਹ ਵੀ ਉੱਧਰ ਹੀ ਲਾਵਾਂਗੇ। ਅਤੇ ਆਹ ਮੇਰੀ ਫੋਟੋ ਆ, ਮੈਨੂੰ ਨਹੀਂ ਲੱਗਾ, ਮੈਂ ਇਹ ਸੈਂਡ ਨਹੀਂ ਕੀਤੀ, ਇਹ ਫੇਸਬੁੱਕ ਦੇ ਉੱਤੇ ਹੈਗੀ ਸੀ ਫੋਟੋ ਅਤੇ ਉੱਥੋਂ ਚੱਕੀ ਉਹਨਾਂ ਨੇ, ਅਤੇ ਇਹ ਫੋਟੋ ਤਾਂ ਬਹੁਤ ਸੋਹਣੀ ਲੱਗੀ। ਹੁਣ ਆਪਣੀ ਫੋਟੋ ਆਪਣੀ ਨੂੰ ਤਾਂ ਕਹਿਣਾ ਹੀ ਹੋਇਆ, ਅਤੇ ਇਹ ਵੀ ਬਹੁਤ ਵਧੀਆ ਲੱਗਣ ਦੀ ਆ। ਅਤੇ ਹੁਣ ਉੱਧਰ ਹੋਰ ਦੋ ਰਹਿ ਗਈਆਂ, ਇਹ ਹਲੇ ਖੁੱਲੀਆਂ ਨਹੀਂ ਆ, ਤਕਰੀਬਨ ਇਹ ਜ਼ਿਆਦੀਆਂ ਟਾਈਟ ਆ, ਇਹਨੂੰ ਮੈਂ ਕੱਟਦਾ ਹੁਣ। ਅਤੇ ਆਹ ਵਾਲੀਆਂ ਕੁਝ ਪੁਰਾਣੀਆਂ ਫੋਟੋਆਂ, ਇਹ ਜਦੋਂ ਪਾਪਾ ਹੁਣੇ ਪਹਿਲੀ ਵਾਰੀ ਬਾਹਰੋਂ ਆਏ ਸੀਗੇ ਪੱਕੇ ਹੋ ਕੇ, ਇਹ ਉਦੋਂ ਦੀਆਂ। ਆਹ ਵਾਲੀ ਜਦੋਂ ਮੈਂ ਪਿਛਲੇ ਤੋਂ ਪਿਛਲੇ ਸਾਲ ਦੇ ਦਸੰਬਰ ਦੇ ਵਿੱਚ ਵਾਪਸ ਆਉਣਾ ਸੀਗਾ ਇੰਡੀਆ ਉਦੋਂ ਦੀ, ਅਤੇ ਆਹ ਪਾਪਾ ਜੀ ਹੁਣਾਂ ਦੇ ਪੱਕੇ ਮਿੱਤਰ, ਬੈਸਟ ਫਰੈਂਡ ਕਹਿ ਸਕਦੇ ਜੋ, ਇਹ ਇੰਗਲੈਂਡ ਰਹਿੰਦੇ ਆ। ਅਤੇ ਆਹ ਸਾਡੀ ਫੈਮਿਲੀ ਫੋਟੋ, ਅਤੇ ਆਹ ਜਦੋਂ ਅਸੀਂ ਨਿੱਕੇ ਹੁੰਦੇ ਸੀਗੇ, ਦਾਦਾ ਜੀ ਹੁਣਾਂ ਦੀ ਡੈਥ ਹੋ ਗਈ ਸੀਗੀ 2018 ਦੇ ਵਿੱਚ, ਅਤੇ ਆਹ ਵਾਲੀ ਵੀ ਆਪਣੀ ਪੁਰਾਣੀ ਫੋਟੋ ਆ, ਆਹ ਜਦੋਂ ਪਾਪਾ ਜੀ ਹੁਣੀ ਪਹਿਲੀ ਵਾਰ ਆਏ ਸੀਗੇ ਉਦੋਂ ਅਸੀਂ ਫਿਰ ਹਰਿਮੰਦਰ ਸਾਹਿਬ ਗਏ ਸੀਗੇ, ਅਤੇ ਆਹ ਵੀ ਬਹੁਤ ਸੋਹਣੀ ਲੱਗਣ ਦੀ ਫੋਟੋ ਆ, ਆਪਣਾ ਛੋਟਾ ਨਿੱਕਾ ਹੁੰਦਾ ਸੀਗਾ ਕਿਉਂਕਿ ਜਦੋਂ ਪਾਪਾ ਜੀ ਹੁਣੀ ਪਹਿਲੀ ਵਾਰ ਆਏ। ਇਹ ਕਾਫੀ ਪੁਰਾਣੀਆਂ ਫੋਟੋਆਂ ਵਾ, ਅਤੇ ਇਹ ਵੀ ਤਰ੍ਹਾਂ ਦੀ ਇੱਕ ਤਰ੍ਹਾਂ ਦੀ ਯਾਦਗਾਰ ਰਹਿ ਜਾਂਦੀ ਹੈ। ਅਤੇ ਆਹ ਆਖਰੀ ਫੋਟੋ ਆ, ਅਤੇ ਵੱਡੀ ਫੋਟੋ ਜਿਹੜੀ ਫੈਮਿਲੀ ਫੋਟੋ ਸਾਡੀ, ਆਹ ਬ੍ਰਦਰ, ਆਹ ਮੰਮੀ ਜੀ ਹੋਣੀ, ਅਤੇ ਆਹ ਪਾਪਾ ਜੀ ਹੋਣੀ, ਅਤੇ ਇੱਧਰ ਮੈਂ, ਅਤੇ ਇਹ ਵੀ ਬਹੁਤ ਸੋਹਣੀ ਲੱਗ ਰਹੀ ਆ। ਅਤੇ ਆਹ ਦੋ ਡੱਬਿਆਂ ਦੇ ਵਿੱਚ ਵੀ ਹੈਗਾ ਵਾ ਕੁਝ, ਅਤੇ ਮੇਰੇ ਖਿਆਲ ਨਾਲ ਮੈਂ ਉੱਤੋਂ ਥੋੜ੍ਹਾ ਜਿਹਾ ਖੋਲ੍ਹ ਕੇ ਵੇਖਿਆ ਸੀ, ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਆ ਡੱਬਾ ਖੁੱਲ੍ਹਾ ਵਾ।
ਇਹਦੇ ਵਿੱਚ ਸਟੈਚੂ ਆ, ਇਹ ਨਹੀਂ ਹਲੇ ਵੇਖੇ ਕਿ ਇਹ ਕਾਹਦੇ ਆ, ਅਤੇ ਚਲੋ ਆਪਾਂ ਵੇਖਦੇ ਇਹਦੀ ਵੀ ਓਪਨਿੰਗ ਕਰਦੇ ਹਾਂ। ਅਤੇ ਆਹ ਸਾਰੇ ਰੈਪ ਕੀਤਾ ਵਾ ਕਿ ਟੁੱਟਾ ਨਾ, ਇਹ ਹੈਗਾ ਖਰਗੋਸ਼ ਰੈਬਿਟ, ਬਹੁਤ ਸੋਹਣਾ ਹੈ ਵੀ ਵੇਖਣ ਨੂੰ, ਇਹ ਮੇਰੇ ਵੱਲ ਵੇਖਣ ਦਾ ਉੱਧਰ ਦੇਖੋ। ਅਤੇ ਦੂਜਾ ਵੀ ਇਹਦੇ ਥੱਲੇ ਹੀ ਆ ਮੇਰੇ ਖਿਆਲ ਨਾਲ, ਉਹ ਵੀ ਰੈਬਿਟ ਦਾ ਹੀ ਹੋਊਗਾ, ਫਿਰ ਪੇਅਰ ਹੋਊਗਾ ਨਾ ਮੇਰੇ ਖਿਆਲ ਨਾਲ ਇਹਨਾਂ ਦਾ। ਇਹ ਸਾਰੇ ਰੈਪ ਕੀਤੇ ਸੀਗੇ ਟੁੱਟਣ ਨਾਲ, ਕਿਉਂਕਿ ਇਹ ਗੱਡੀ ਦੇ ਵਿੱਚ ਆਏ ਸੀਗੇ ਸਾਰਾ ਸਮਾਨ, ਅਤੇ ਉਹਦੇ ਵਿੱਚ ਕਾਫੀ ਫਿਰ ਹੰਝੋਕੇ ਵੱਜਦੇ ਉਹਦਾ ਕਰਕੇ, ਫਿਰ ਮੇਰੇ ਖਿਆਲ ਨਾਲ ਤਾਂ ਹੀ ਰੈਪ ਕੀਤੇ ਆ, ਨਾਲੇ ਫਿਰ ਇਹਨਾਂ ਸ਼ਾਈਨਿੰਗ ਵਗੈਰਾ ਨਹੀਂ ਜਾਂਦੀ। ਅਤੇ ਇਹ ਵੀ ਰੈਬਿਟ ਹੀ ਆ ਉਹਦੇ ਨਾਲ ਦੇ, ਪਰ ਇਹ ਬੈਠਾ ਵਾ, ਇਹ ਬੈਠਾ ਵਾ, ਅਤੇ ਇਹਨੇ ਆਪਣੇ ਹੱਥ ਤਾਂ ਕੀਤੇ ਹੋਏ ਆਏ ਇੱਕ ਦੂਜੇ ਵੱਲ ਵਿੰਦੇ, ਇਹਨੂੰ ਆਪਾਂ ਐਂ ਰੱਖਦੇ ਹਾਂ, ਸੋਹਣੇ ਲੱਗਦੇ। ਉਹ ਤਾਂ ਹੋ ਗਏ ਆਪਣੇ ਰੈਬਿਟ, ਹੁਣ ਇਹਦੇ ਵਿੱਚ ਵੀ ਡੈਕੋਰੇਸ਼ਨ ਦੇ ਦੋ ਪੀਸ ਆ ਮੇਰੇ ਖਿਆਲ ਨਾਲ, ਅਤੇ ਹੁਣ ਇਹ ਵੀ ਖੋਲਦੇ ਹਾਂ। ਹੈਗੇ ਇਹਦੇ ਵਿੱਚ ਵੀ ਸਟੈਚੂ ਹੀ ਆ, ਵੇਖੋ ਇਹਦੇ ਵਿੱਚ ਕੀ ਆ, ਧਿਆਨ ਨਾਲ ਖੋਲਣਾ ਪੈਣਾ ਮੇਰੇ, ਇੱਕ ਹੱਥ ਦੇ ਵਿੱਚ ਫੋਨ ਆ, ਕਿਤੇ ਡਿੱਗੀ ਨਾ ਪਵੇ, ਨਵੇਂ ਨਵੇਂ ਦਾ ਚਾਅ ਹੀ ਵੱਧ ਹੁੰਦਾ। ਇਹਦੇ ਵਿੱਚ ਆ ਡੌਗੀ, ਇਹ ਪੱਗ ਡੌਗੀ ਆ, ਪਰ ਪੱਗ ਦੇ ਸਾਈਜ਼ ਨਾਲ ਕਾਫੀ ਵੱਡਾ ਵਾ, ਅਤੇ ਹੈਗਾ ਉਹੀ ਆ ਇਹ। ਮੈਂ ਪਾਪਾ ਨੂੰ ਕਿਹਾ ਸੀ, ਮੈਂ ਆਪਾਂ ਵੀ ਡੋਗ ਲੈਣਾ, ਮੈਨੂੰ ਲੱਗਦਾ ਨੇ ਉਹਨਾਂ ਨੇ ਇਹੀ ਚੱਕਰ 'ਚ ਘਾਲਤਾ ਆਉਂਦੇ ਹੋਣੇ, ਹਾਲੇ ਬਾਕੀ ਸਮਾਨ ਆਉਂਦੇ ਵਾ, ਹਾਲੇ ਉਹ ਕੀ ਕਰਨਾ, ਹਾਲੇ ਸਟੈਚੂ ਵੀ ਬਹੁਤ ਵਧੀਆ। ਅਤੇ ਹੁਣ ਇੱਕ ਆਖਰੀ ਰਹਿ ਗਿਆ ਸੀ, ਅਤੇ ਹੋਰ ਹੈਗਾ ਪਤਾ ਨਹੀਂ ਹੋਰ ਹੈਗਾ ਕਿ ਨਹੀਂ, ਮੇਰੇ ਖਿਆਲ ਨਾਲ ਇਹੀ ਰੈਪ ਹੋਇਆ ਹਾਲੇ, ਇੱਕ ਹੋਰ ਮੇਰੇ ਖਿਆਲ ਨਾਲ ਹੋਊਗਾ ਸ਼ਾਇਦ ਥੱਲੇ, ਇਹ ਹੈਗਾ ਵਾ ਖੋਲਣ 'ਤੇ ਪਤਾ ਚੱਲੂਗਾ। ਇਹ ਡੀਅਰ 12 ਸਿੰਘ ਆ, ਜਾਂ ਫਿਰ ਮੇਰੇ ਖਿਆਲ ਨਾਲ ਇਕੱਲਾ ਡੀਅਰ ਆ, ਸਿੰਘ ਤੇ 6 ਹੀ ਆ। ਇਹ ਵੀ ਬਾਕੀ ਸਟੈਚੂ ਦੇ ਨਾਲ ਵੀ ਵਧੀਆ ਲੱਗਣ ਦਾ ਟੋਏ ਨਹੀਂ, ਇੱਕ ਹੋਰ ਹੈਗਾ, ਅਤੇ ਹੁਣ ਇਹ ਆਖਰੀ ਆ, ਇਹ ਪੱਕਾ ਆਖਰੀ, ਕਿਉਂਕਿ ਹੁਣ ਕੁਝ ਨਹੀਂ ਬਚਿਆ ਇਹਦੇ ਵਿੱਚ। ਅਤੇ ਇਹ ਵੇਖਦੇ ਹੁਣ, ਇਹ ਵੀ ਪੇਅਰ ਹੀ ਹੈਗਾ ਵਾ ਇਹਦਾ, ਪਰ ਇਹ ਖਲੋਤਾ ਵਾ, ਖੜਾ ਵਾ ਕਹਿ ਸਕਦੇ ਹਾਂ। ਇਹ ਕਿੱਡਾ ਸੋਹਣਾ ਲੱਗਦਾ ਰੈਬਿਟ ਉਹਦੇ ਵੱਲ ਵੇਖਣ ਦਾ, ਅਤੇ ਉਹ ਇੱਧਰ ਖੜਾ ਵਾ, ਅਤੇ ਆਹ ਜਿਹੜਾ ਬੈਠਾ ਵਾ ਉਹ ਵੀ ਇਹਦੇ ਵੱਲ ਵੇਖਣ ਦਿਆ, ਜਿਸ ਤਰ੍ਹਾਂ ਕਹਿ ਸਕਦੇ ਕਿ ਇੱਕ ਤਾਂ ਉਹਦਾ ਰਾਜਾ ਹੁੰਦਾ ਵਾ ਕਿ ਉਹ ਸੀਨਾ ਤਾਣ ਕੇ ਤੁਰ ਰਿਹਾ, ਅਤੇ ਇਹ ਸਾਰੇ ਉਹਦੇ ਵੱਲ ਵੇਖਣ ਦੇ, ਚੱਲ ਉਹ ਬੰਦਾ ਚੰਗਾ ਉੱਧਰ ਵੇਖਣ ਦਿਆ, ਅਤੇ ਉਹ ਬੀਅਰ ਵੀ ਨਹੀਂ ਵੇਖਣ ਦਿਆ, ਅਤੇ ਡੌਗ ਵੀ ਨਹੀਂ ਵੇਖਣ ਦਿਆ। ਅਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈਗਾ, ਇਕੱਲਾ ਬੈੱਡ ਨਹੀਂ ਆਇਆ, ਇੱਧਰ ਆ ਇੱਕ ਡਰੈਸਿੰਗ ਟੇਬਲ ਵੀ ਆਇਆ, ਰੁੱਖ ਚੂਹੇ ਦਾ ਕਵਰ ਲਾਉਂਦੇ ਹਾਂ, ਸਾਫ਼ ਹੋਣ ਵਾਲਾ ਹੁਣੇ ਆਇਆ ਇਹਦੇ ਵਿੱਚ। ਅਤੇ ਨਾਲ ਇੱਧਰ ਜਿਹੜਾ ਬੈੱਡ ਆਇਆ, ਆ ਉਹਦੀਆਂ ਸਾਈਡਸ ਆ, ਅਤੇ ਆਹ ਬੈੱਡ ਦੇ ਫਰੰਟ 'ਤੇ ਲੱਗਣਾ, ਇਹ ਹਲੇ ਥੋੜ੍ਹਾ ਬਲੈਕ ਆ ਅਤੇ ਹੁਣ ਨੇਰਾ ਵੀ ਹੋ ਗਿਆ, ਅਤੇ ਇੱਥੇ ਉੱਦਾਂ ਡਿਜ਼ਾਇਨ ਹੈਗਾ ਵਾ ਮੇਰੇ ਖਿਆਲ ਨਾਲ ਦਿਖਦਾ ਹੋਊਗਾ। ਇੱਧਰ ਆਓ ਵੇਖੋ ਸਾਹਮਣੇ, ਨਹੀਂ ਤੇ ਹਾਂਜੀ ਹੁਣ ਦਿਖੂਗਾ ਸ਼ਾਇਦ, ਹਾਂ ਇੱਧਰ। ਅਤੇ ਉਹ ਪੁਰਾਣੀਆਂ ਹਾਲੇ ਗੁੱਡੀਆਂ ਪਈਆਂ, ਐਰਕ ਲੋਹੜੀ 'ਤੇ ਜ਼ਿਆਦਾ ਹਵਾ ਨਹੀਂ ਹੈਗੀ, ਅਤੇ ਕਾਫੀ ਬਚ ਗਈਆਂ ਹੁਣ ਆਵੇ। ਅਤੇ ਆਹ ਆਇਆ ਬੈੱਡ ਹਲੇ, ਹੁਣ ਹਲੇ ਸੈੱਟ ਕਰਨ ਵਾਲਾ ਵਾ, ਅਤੇ ਹੁਣ ਸਾਡਾ ਡਿਨਰ ਟਾਈਮ ਆਇਆ ਵਾ, ਅਤੇ ਰੋਟੀ ਖਾਣ ਤੋਂ ਬਾਅਦ ਫਿਰ ਸੈੱਟ ਵੀ ਕਰ। ਅਤੇ ਹੁਣ ਵੱਜ ਚੱਲੇ ਆ ਰਾਤ 11 ਵੱਜ ਚੱਲੇ ਹੁਣ, ਅਤੇ ਅਸੀਂ ਉਦੋਂ ਦਾ ਬੈੱਡ ਸੈੱਟ ਕਰਨ ਦੇ ਹੈਗੇ, ਜਿੱਦਾਂ ਤੁਹਾਨੂੰ ਪਹਿਲਾਂ ਵਿਖਾਇਆ ਸਾਰਾ ਖਿਲਰਿਆ ਪਿਆ ਸੀਗਾ, ਅਤੇ ਹੁਣ ਤੁਹਾਨੂੰ ਕਮਰੇ ਦਾ ਵਿਊ ਵਿਖਾਉਂਦੇ ਕਿੱਦਾਂ ਦਾ ਸਾਰਾ ਸੈੱਟ ਕਰਨ ਤੋਂ ਬਾਅਦ।